खालसा वाहिगुरु जी की फतेह। अब रक्षा मेरी तुम करो। ताकतवर मानते पे हाँ जिन्हों असी समर्थ मान, उसे ही अकाल पुरख वाहिगुरु दे अग्गे दातार ने एक गल कही है, हमरी करो हाथ दे रक्षा। हुण इत्थे सतगुरु कह रहे ने अब रक्षा मेरी तुम करो। रक्षा दा अर्थ है रक्षा, सहायता। ऐ अकाल पुरख वाहिगुरु जीओ हुण मेरी रख्या तुसीं करो। वेखो एक गल बड़े कमाल दी है, गुरु साहिबान दा इतिहास जदों असीं पढ़ के वेखदे हाँ ते औखा समा लोकां ने गुरु साहिब दे उत्ते लिआउण दी भी कोशिश कीती है, क्योंकि लोगों दुनिया में जोड़ा काम औखा लगता है उन्होंने लगता कि शायद सतगुरु भी उसनों उदा ही महसूस करते हैं। पर गुरु नानक साहब सच्चे पातशाह जी के जीवन के बारे असी जदों इन्हां गल्लां नूं पढ़ते हाँ कि दातार जी उदासियां दे उत्ते जांदे ने, नाल गुरु नानक साहब महाराज जी दे भाई मरदाना जी ने जिस थां दे उत्ते अगे जाना है सतगुरु जाणी जाणदे, और हो सकता है कई दिन इदां दे आउंदे होण जिहदे विच कुछ खाण नूं चंगे तरीके दा ना मिलदा होवे। जन्म साखियां दे विच असीं इस गल नूं जदों पढ़दे हाँ कि भाई मरदाना वार वार गुरु साहिब नूं इह कहिंदा है कि सच्चे पातशाह भुख लग गई है, भावें उहदा बड़ियां ने मजाक जिहा बना के रख दिता है, पर उहदे विचों एक सच्चाई इह सामणे आउंदी है कि गुरु नानक साहब ने अपने जीवन काल के दौरान उदासियां दे विच जो पैंडा कीता है उहदे विच किन्नी औखियाई गुरु नानक साहब नूं झलणी पई होवेगी। हो सकता है किसी वेले बाहर खुले थावां दे उत्ते जंगलां दे विच भी सौना पिया होवे, किसी थां दे उत्ते सारी रात नींद ही ना आई होवे, भाव के जाग के रात कटनी पई होवे, किसी वेले खाण पीण नूं चंगा ना मिलिया होवे, जां किसी वेले खाण तो बिना ही रात कटनी पई होवे, अगे कोई रिश्तेदार थोड़ा है। हुण उस हालात दे विच भी गुरु नानक साहिब महाराज ये कहिंदे ने कि जिस मालक ने सानूं इत्थे भेजिया है साडी रख्या करन वाला भी उह आप है। भाई मरदाना जी किते किते साडी खातर ये कह दिंदे ने कि महाराज उत्थों बच के आ गए, इत्थों नहीं बचदे। गुरु नानक साहिब महाराज कहिंदे भाई इन्हां चितकां दे लई औखे करदे हो, जिन्हें इत्थे भेज दिता है वह इत्थों भी बचा लवेगा जे उन्हें पिछे तो बचा लिया है। हुण गुरु साहिब का भरोसा इस गल दे उत्ते है कि बचाउण वाला रख्या करन वाला अकाल पुरख वाहिगुरु आप है। असी एक अष्टपदी जां सुखमनी साहिब की बाणी की विचार दे विच इस गल नूं रोज़ाना ही वेखदे पए हाँ, मारै राखै इको आप मानुख कह किश ना ही हाथ, के मारन वाला ते रखण वाला वो आप है। तो सतगुरु कहिंदे हुण फिर तुसीं मेरी रख्या करो, रखण वाले तुसीं हो तां फिर रख्या मेरी तुसीं करो, मैं किसी होर दे अगे अरदास बेनती क्यों करा। आप जी ने एक शब्द बड़ी वार पढ़िया होवेगा, दातार उत्थे इस गल नूं कहिंदे ने विच करता पुरख खलोवा वाल ना विंगा हुआ। जे करता पुरख आके तो मददगार बन गया है फिर वाल भी विंगा नहीं हुंदा। मैं आप जी दे अगे एक बचन रख देवा, गुरु अर्जन साहिब महाराज जी का है इस पाबत कि जो असी रख्या दे लई बेनती करनी है तो इहदा मतलब ये नहीं है कि असी शरीर की दवाई ना खाइए, जां असी ये कह दिए कि सानू रोटी की लोड़ नहीं, रब साडी रख्या करदा है। रखवाला है पर उन्हें रख्या करन दे लई साधन भी सानू दिते हुए ने कि इन्हां नूं वरतना है, जे गलत साधन वरतांगे तो बीमार होर हो जावांगे। अब रक्षा मेरी तुम करो, तुसी साडी रख्या करो। तो जदों उन्हें रखवाली करनी है उन्हें बड़िया तरीकों के नाल रखवाली कर देनी है। गुरु अर्जन साहब सच्चे पातशाह जी का एक बचन आउंदा है, दातार सहस्कृति दे विच बचन करते हैं, बहु जतन करता बलवंतकारी सेवंत सूरा चतर दिशा, फिर बिखमथान बसंत ऊचहना सिमरंत मरण कदांचह, होवंत आग्या भगवान पुरख नानक कीती सास अकरखते। इहदे नाल एक होर बचन आपां वेख लईए, मृगी पेखंत बदिक प्रहारेण लख्य आवदै अहो जस रखियण गोपाल है नानक रोम न छेदे ते।
ਕਹਿੰਦੇ ਕਿਸੇ ਸ਼ਿਕਾਰੀ ਨੇ ਹਿਰਨੀ ਨੂੰ ਮਾਰਨਾ ਸੀ ਅਤੇ ਉਹਨੇ ਇੱਕ ਪਾਸੇ ਆਪ ਖੜ੍ਹਾ ਹੋ ਗਿਆ ਬੰਦੂਕ ਲੈ ਕੇ, ਇੱਕ ਪਾਸੇ ਉਹਨੇ ਕੁੱਤਾ ਖੜ੍ਹਾ ਕਰ ਦਿੱਤਾ, ਇੱਕ ਪਾਸੇ ਜਾਲ ਖੜ੍ਹਾ ਕਰ ਦਿੱਤਾ ਅਤੇ ਇੱਕ ਪਾਸੇ ਉਹਨੇ ਅੱਗ ਬਾਲ ਦਿੱਤੀ। ਹਿਰਨੀ ਚੌਵੇਂ ਪਾਸਿਆਂ ਤੋਂ ਘਿਰ ਗਈ। ਇਸ ਗੱਲ ਨੂੰ ਸਮਝਾਉਣ ਦੀ ਖਿਆਤਰ ਹੈ ਕਿ ਜਿਸ ਵੇਲੇ ਉਹਨੇ ਇੱਕਦਮ ਹਵਾ ਦਾ ਤੇਜ਼ ਬੁੱਲਾ ਆਇਆ, ਜਿਹੜੀ ਅੱਗ ਸੀ ਉਹ ਉੱਡ ਕੇ ਅਤੇ ਜਾਲ ਦੇ ਉੱਤੇ ਪੈ ਗਈ। ਅੱਗ ਵਾਲਾ ਰਸਤਾ ਵੀ ਫ੍ਰੀ ਹੋ ਗਿਆ, ਜਾਲ ਸੜ ਕੇ ਸਵਾਹ ਹੋ ਗਿਆ। ਉਹਦੇ ਪੈਰ ਦੇ ਉੱਤੇ ਉਸ ਵੇਲੇ ਕਿਸੇ ਜਾਨਵਰ ਨੇ ਡੰਗ ਮਾਰ ਦਿੱਤਾ। ਉਹ ਜਿਹੜੀ ਗੋਲੀ ਹਿਰਨੀ ਵੱਲ ਚੱਲਣੀ ਸੀ ਉਹ ਕੁੱਤੇ ਦੇ ਵੱਲ ਚਲੀ ਗਈ। ਕੁੱਤਾ ਵੀ ਮਾਰਿਆ ਗਿਆ ਅਤੇ ਸ਼ਿਕਾਰੀ ਉਸ ਜਾਨਵਰ ਦੇ ਨਾਲ ਡੰਗ ਦੇ ਨਾਲ ਉੱਥੇ ਡਿੱਗ ਪਿਆ। ਹਿਰਨੀ ਨੂੰ ਚੌਵੇਂ ਪਾਸਿਆਂ ਤੋਂ ਘੇਰਾ ਪਿਆ ਹੋਇਆ ਸੀ, ਮਾਲਕ ਨੇ ਚੌਵਾਂ ਪਾਸਿਆਂ ਤੋਂ ਛੁਡਾ ਕੇ ਰੱਖ ਦਿੱਤਾ। ਸਤਿਗੁਰੂ ਉਹਨੂੰ ਕਹਿੰਦੇ, ਮ੍ਰਿਗੀ ਪੇਖੰਤ ਬਧਿਕ ਪ੍ਰਹਾਰੇਣ ਲਖਯ ਆਵਦ ਹੈ, ਅਹੋ ਜਸ ਰਖੇਣ ਗੋਪਾਲ ਹੈ ਨਾਨਕ ਰੋਮ ਨਾ ਛੇਦ। ਅਤੇ ਜਿਹਨੂੰ ਮਾਲਕ ਨੇ ਰੱਖਣਾ ਹੋਵੇ ਉਹਦਾ ਵਾਲ ਵੀ ਵਿੰਗਾ ਨਹੀਂ ਹੁੰਦਾ। ਵਿੱਚ ਕਰਤਾ ਪੁਰਖ ਖਲੋਵਾ, ਵਾਲ ਨਾ ਵਿੰਗਾ ਹੋਵਾ। ਦਾਤਾਰ ਇੱਥੇ ਕਹਿ ਰਹੇ ਨੇ ਅਬ ਰੱਛਾ ਮੇਰੀ ਤੁਮ ਕਰੋ, ਪਰ ਦੂਸਰਾ ਪਾਸਾ ਵੀ ਗੁਰੂ ਸਾਹਿਬ ਨੇ ਉੱਥੇ ਬੋਲਿਆ ਹੈ ਕਿ ਬਹੁਤ ਯਤਨ ਕਰਤਾ, ਬੜੀਆਂ ਕੋਸ਼ਿਸ਼ਾਂ ਕਰੇ। ਕੌਣ? ਬਲਵੰਤਕਾਰੀ, ਬੜੇ ਬਲ ਵਾਲਾ ਹੋਵੇ। ਸੇਵੰਤ ਸੂਰਾ ਚਤੁਰ ਦਿਸ਼ਾ, ਅਤੇ ਵੱਡੇ ਵੱਡੇ ਸੂਰਮੇ, ਮਾੜੇ ਮੋਟੇ ਡਾਕਟਰ ਨਹੀਂ, ਵੱਡੇ ਬੜੇ ਵੱਡੇ ਬਾਡੀ ਗਾਰਡ ਅਤੇ ਵਧੀਆ ਤੋਂ ਵਧੀਆ ਸਹੂਲਤਾਂ ਦੇਣ ਵਾਲੇ ਲੋਕ ਉਹਦੇ ਕੋਲ ਹੋਣ, ਉਹਦੀ ਸੇਵਾ ਦੇ ਵਿੱਚ ਹਾਜ਼ਰ ਹੋਣ। ਸੇਵੰਤ ਸੂਰਾ ਚਤੁਰ ਦਿਸ਼ਾ, ਬਿਖਮ ਥਾਨ ਬਸੰਤ ਉੱਚ ਹੈ, ਬੜੀ ਔਖੀ ਥਾਂ ਦੇ ਉੱਤੇ ਵੱਸਦਾ ਹੋਵੇ ਜਿੱਥੇ ਦੁਸ਼ਮਣ ਉਹਦੇ ਤੱਕ ਪਹੁੰਚ ਹੀ ਨਾ ਸਕੇ, ਵੀ ਇਹਨੂੰ ਮਾਰਨਾ ਕਿੱਦਾਂ, ਦੀ ਪ੍ਰੋਟੈਕਸ਼ਨ ਹੀ ਬੜੇ ਕਮਾਲ ਦੀ ਹੈ। ਸੇਵੰਤ ਸੂਰਾ ਚਤੁਰ ਦਿਸ਼ਾ, ਸਤਿਗੁਰੂ ਕਹਿੰਦੇ ਹੋਵੰਤ ਆਗਿਆ ਭਗਵਾਨ ਪੁਰਖ, ਮਾਲਕ ਦੀ ਆਗਿਆ ਹੋ ਜਾਂਦੀ ਹੈ ਜਦੋਂ ਉਹਦਾ ਹੁਕਮ ਆ ਜਾਂਦਾ ਹੈ, ਫਿਰ ਕੀ ਹੋ ਜਾਂਦਾ ਹੈ, ਨਾਨਕ ਕੀਟੀ ਸਾਸ ਅਕਰਖ, ਅਤੇ ਇੱਕ ਛੋਟੀ ਜਿਹੀ ਕੀੜੀ ਵੀ ਉਹਦਾ ਸਾਹ ਖਿੱਚ ਲੈਂਦੀ ਹੈ। ਦਾਤਾਰ ਕਹਿੰਦੇ ਨੇ, ਮਾਰੈ ਰੱਖੈ ਇੱਕੋ ਆਪ, ਮਾਰਨ ਵਾਲਾ ਅਤੇ ਰੱਖਣ ਵਾਲਾ ਉਹ ਵਾਹਿਗੁਰੂ ਆਪ ਹੈ। ਉਹਨੂੰ ਫਿਰ ਸਤਿਗੁਰੂ ਕਹਿੰਦੇ, ਅਬ ਰੱਛਾ ਮੇਰੀ ਤੁਮ ਕਰੋ, ਹੁਣ ਤੁਸੀਂ ਮੇਰੀ ਰੱਖਿਆ ਕਰੋ। ਔਰ ਗੁਰੂ ਸਾਹਿਬਾਨ ਨੇ ਇੱਕ ਗੱਲ ਸਾਡੀ ਸਮਝ ਦੇ ਵਿੱਚ ਪਾਈ ਹੈ, ਜੇ ਅਸੀਂ ਇਸ ਗੱਲ ਨੂੰ ਸਮਝ ਲਈਏ। ਦਾਤਾਰ ਕਿਤੇ ਨਹੀਂ ਕਹਿੰਦੇ ਵੀ ਮੈਂ ਬਚ ਗਿਆ, ਦਾਤਾਰ ਕਹਿੰਦੇ ਨੇ ਮਾਲਕ ਨੇ ਬਚਾ ਲਿਆ। ਆਪਾਂ ਗੁਰੂ ਅਰਜਨ ਸਾਹਿਬ ਦਾ ਬਚਨ ਇੱਕ ਲੈ ਲਈਏ। ਹਜ਼ੂਰ ਕਹਿੰਦੇ ਨੇ, ਸੁਲਹੀ ਅਤੇ ਨਾਰਾਇਣ ਰਾਖ। ਇੱਥੇ ਗੁਰੂ ਸਾਹਿਬ ਨੇ ਇਹ ਨਹੀਂ ਕਿਹਾ ਵੀ ਮੈਂ ਬਚ ਗਿਆ, ਸਤਿਗੁਰੂ ਕਹਿੰਦੇ ਵਾਹਿਗੁਰੂ ਨੇ ਰੱਖ ਲਿਆ ਮੈਨੂੰ ਸੁਲਹੀ। ਸ਼ਬਦ ਫਿਰ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਹੈ, ਸਾਡੇ ਗਿਰਦ ਹਮਾਰਾ ਰਾਮ ਕਾਰ, ਦੁੱਖ ਲੱਗਿਆ ਨਾ ਭਾਈ। ਉਹ ਜਿਹੜੀ ਕਿਰਤ ਸਾਡੇ ਆਲੇ ਦੁਆਲੇ, ਸਾਡੇ ਆਲੇ ਦੁਆਲੇ ਇੱਕ ਵਾਹਿਗੁਰੂ ਦੇ ਨਾਮ ਦੀ ਜਿਹੜੀ ਲਕੀਰ ਹੈ ਨਾ, ਜਿਸ ਤਰ੍ਹਾਂ ਉਸ ਲਕੀਰ ਦੇ ਅੰਦਰ ਕੋਈ ਨਹੀਂ ਆ ਸਕਦਾ, ਉਸ ਔਰਾ ਦੇ ਅੰਦਰ ਕੋਈ ਨਹੀਂ ਆ ਸਕਦਾ, ਇਹ ਜਿਹੜਾ ਸਾਡੇ ਆਲੇ ਦੁਆਲੇ ਵਾਹਿਗੁਰੂ ਦੇ ਨਾਮ ਦੇ ਨਾਲ ਬਣਦਾ ਹੈ। ਦਾਤਾਰ ਕਹਿੰਦੇ ਨੇ, ਫਿਰ ਉਸ ਨਾਮ ਦੇ ਅਧੀਨ ਜਿਹੜਾ ਜੀਂਦਾ ਹੈ, ਉਸ ਬੰਦਗੀ ਵਾਲੀ ਬਖਸ਼ਿਸ਼ ਵਾਲੀ ਜਿਹੜੀ ਜ਼ਿੰਦਗੀ ਜੀਂਦਾ ਹੈ ਨਾ, ਉਹਦੇ ਲਈ ਇਹ ਗੱਲ ਹੈ, ਚੌਗਿਰਦ ਹਮਾਰਾ ਰਾਮਕਾਰ, ਦੁੱਖ ਲੱਗਿਆ ਨਾ ਭਾਈ। ਗੁਰੂ ਸਾਹਿਬ ਇੱਥੇ ਕਹਿੰਦੇ ਨੇ, ਅਬ ਰੱਛਾ ਮੇਰੀ ਤੁਮ ਕਰੋ, ਇਹ ਵਾਹਿਗੁਰੂ ਜੀਓ ਹੁਣ ਤੁਸੀਂ ਸਾਡੀ ਰੱਖਿਆ ਕਰੋ। ਫਿਰ ਇੱਕ ਬਚਨ ਅਗਲਾ ਵੇਖੋ, ਸਿੱਖ ਉਬਾਰ ਅਸਿੱਖ ਸੰਗਰ। ਹੁਣ ਜੇ ਸਿੱਖ ਦੇ ਅਰਥ ਅਸੀਂ ਕੇਵਲ ਅਤੇ ਕੇਵਲ ਇਹ ਕਰਦੇ ਹਾਂ ਕਿ ਜਿਹੜੇ ਧਰਮ ਦੇ ਨਾਲ ਸੰਬੰਧਿਤ ਨੇ, ਅਤੇ ਫਿਰ ਕਈ ਸਿੱਖ ਹੋ ਕੇ ਜੋ ਤੁਸੀਂ ਵੇਖੋਗੇ ਗਲਤ ਚੀਜ਼ਾਂ ਵੇਚੀ ਜਾਂਦੇ ਨੇ, ਸਿੱਖ ਹੋ ਕੇ ਤੰਬਾਕੂ ਵੇਚੀ ਜਾਂਦੇ ਨੇ, ਸਿੱਖ ਹੋ ਕੇ ਤੁਸੀਂ ਵੇਖੋ ਨਸ਼ੇ ਵੇਚੀ ਜਾਂਦੇ ਨੇ, ਅਤੇ ਅਸੀਂ ਕੀ ਕਹਿ ਰਹੇ ਹਾਂ ਵੀ ਉਹਨਾਂ ਸਿੱਖਾਂ ਨੂੰ ਵੀ ਬਚਾ ਲਵੋ, ਅਤੇ ਜਿਹੜਾ ਦੂਸਰੇ ਨੰਬਰ ਦੇ ਉੱਤੇ ਸਿੱਖ ਨਹੀਂ ਹੈ ਅਤੇ ਉਹ ਕੀ ਕਰਦਾ ਪਿਆ ਹੈ ਵੀ ਉਹ ਚੰਗੀਆਂ ਚੀਜ਼ਾਂ ਲੋਕਾਂ ਦੇ ਵਿੱਚ ਵੰਡਦਾ ਪਿਆ ਹੈ, ਕਿਸੇ ਨਾਲ ਧੋਖਾ ਨਹੀਂ ਕਰਦਾ ਪਿਆ, ਅਤੇ ਅਸੀਂ ਕਹੀਏ ਵੀ ਉਹ ਸਿੱਖ ਨਹੀਂ ਹੈ ਤਾਂ ਤੁਸੀਂ ਉਹਨੂੰ ਮਾਰ ਦੇਵੋ, ਇਹ ਕਿੱਦਾਂ ਦੀ ਬੇਨਤੀ ਹੋਈ ਸਾਡੀ? ਇੱਥੇ ਸਿੱਖ ਦਾ ਮਤਲਬ ਹੈ ਜਿਹੜਾ ਅਕਾਲ ਪੁਰਖ ਵਾਹਿਗੁਰੂ ਦੀ ਸਿੱਖਿਆ ਦੇ ਉੱਤੇ ਚੱਲਦਾ ਹੈ। ਜਿਹੜਾ ਸਿੱਖ ਹੈ ਉਹ ਤਾਂ ਚੱਲੇਗਾ ਹੀ ਚੱਲੇਗਾ, ਠੀਕ ਹੈ ਭੇਖੀ ਨਾ ਹੋਵੇ, ਕੇਵਲ ਪਹਿਰਾਵਾ ਉਹਦੇ ਪੱਲੇ ਨਾ ਹੋਵੇ, ਜਿਹੜਾ ਸਿੱਖ ਹੈ ਉਹ ਚੱਲਣ ਦੀ ਕੋਸ਼ਿਸ਼ ਕਰੇਗਾ, ਉਹਨੂੰ ਚੱਲਣਾ ਵੀ ਚਾਹੀਦਾ ਹੈ ਅਤੇ ਚੱਲਣਾ ਪੈਣਾ ਵੀ ਹੈ। ਪਰ ਦਾਤਾਰ ਕਹਿੰਦੇ, ਸਿੱਖ ਉਬਾਰ, ਜਿਹੜਾ ਤੇਰੀ ਸਿੱਖਿਆ ਦੇ ਉੱਤੇ ਚੱਲਣਾ ਚਾਹੁੰਦਾ ਹੈ ਵਾਹਿਗੁਰੂ, ਤੂੰ ਉਹਨੂੰ ਬਚਾ ਲੈ। ਜਿਹੜਾ ਤੇਰੇ ਰਸਤੇ ਦੇ ਉੱਤੇ ਚੱਲਦਾ ਹੈ ਨਾ, ਉਹਦੇ ਰਸਤੇ ਦੀਆਂ ਮੁਸ਼ਕਲਾਂ ਘੱਟ ਕਰ, ਉਹਦੇ ਰਸਤੇ ਦੀਆਂ ਔਕੜਾਂ ਘੱਟ ਕਰੋ, ਅਸਿੱਖ ਸੰਗਰੋ। ਅਤੇ ਜਿਹੜੇ ਇਸ ਸਿੱਖਿਆ ਤੋਂ ਬਿਲਕੁਲ ਉਲਟ ਹੋ ਕੇ ਚੱਲਦੇ ਪਏ ਨੇ, ਭਾਵ ਜਿਹੜੇ ਸਿੱਖਿਆ ਦੇ ਉੱਤੇ ਚੱਲਣ ਵਾਲੇ ਨੂੰ ਵੀ ਖਿੱਚਦੇ ਪਏ ਨੇ, ਤੁਸੀਂ ਅਕਸਰ ਵੇਖ ਲੈਣਾ। ਬਾਬਾ ਕਬੀਰ ਦਾ ਇੱਕ ਬਚਨ ਹੈ, ਕਬੀਰ ਸਾਕਤ ਸੰਗ ਨਾ ਕੀਤੀ ਹੈ ਦੂਰ ਹੈ ਜਾਈਏ ਭਾਗ, ਬਾਸਨ ਕਾਰੋ ਪਰਸੀ ਹੈ ਤਾਂ ਕਛ ਲੱਗ ਗਿਆ ਦਾਗ।
ਕਹਿੰਦੇ ਜਿਹੜੇ ਰੱਬ ਨਾਲੋਂ ਟੁੱਟੇ ਹੋਏ ਬੰਦੇ ਨੇ ਨਾ ਉਹ ਕਾਲੇ ਬਰਤਨ ਨੇ, ਤੁਸੀਂ ਇਹਨਾਂ ਤੋਂ ਹਟਵੇਂ ਰਹੋਗੇ ਤਾਂ ਜ਼ਿਆਦਾ ਵਧੀਆ ਹੈ, ਨਹੀਂ ਤਾਂ ਕੀ ਹੋਵੇਗਾ, ਕਾਲੇ ਬਰਤਨ ਨੂੰ ਤੁਸੀਂ ਚੁੱਕ ਕੇ ਕਿਤੇ ਲੈ ਕੇ ਜਾਓਗੇ ਤੁਹਾਡੇ ਕਿਤੇ ਨਾ ਕਿਤੇ ਕਾਲਖ ਲੱਗ ਜਾਵੇਗੀ। ਤੁਸੀਂ ਨਿਤਨੇਮ ਕਰਨਾ ਚਾਹੁੰਦੇ ਜੇ ਤੁਹਾਡੇ ਨਾਲ ਦੇ ਨਿਤਨੇਮ ਕਰਨ ਦੇਣਾ ਚਾਹੁੰਦੇ, ਤੁਸੀਂ ਗੁਰਦੁਆਰੇ ਆਉਣਾ ਚਾਹੁੰਦੇ ਜੇ ਨਾਲ ਦੇ ਮਜ਼ਾਕ ਕਰਕੇ ਕਹਿੰਦੇ ਨੇ ਛੱਡ ਪਰਾਂ ਤੂੰ ਕਿੱਧਰ ਗੁਰਦੁਆਰੇ ਤੁਰਿਆ ਫਿਰਦਾ ਹਾਂ। ਹੁਣ ਤੁਸੀਂ ਸਿੱਖ ਬਣਨਾ ਚਾਹੁੰਦੇ ਹੋ, ਅਸੀਂ ਸਿੱਖ ਬਣਨਾ ਚਾਹੁੰਦੇ ਹਾਂ, ਨਾਲ ਦਾ ਕੋਈ ਵੀ ਬੰਦਾ ਸਾਨੂੰ ਅੱਗੋਂ ਮਿਹਣੇ ਮਾਰਦਾ ਹੈ, ਤਾਨੇ ਮਾਰਦਾ ਹੈ, ਤੁਸੀਂ ਕਿਤੇ ਵੇਖ ਲੈਣਾ, ਆਪ ਬੰਦਾ ਅਖਬਾਰ ਫੜ ਕੇ ਬੈਠਾ ਹੁੰਦਾ ਹੈ, ਦੂਸਰੇ ਨੂੰ ਪੁੱਛਦੇ ਵੀ ਕਿੱਥੇ ਜਾ ਰਿਹਾ, ਮੈਂ ਗੁਰਦੁਆਰੇ ਜਾ ਰਿਹਾ, ਅਤੇ ਉਹ ਅਗਲਾ ਕਹਿ ਦਿੰਦਾ ਤੈਨੂੰ ਬੜਾ ਧਰਮ ਚੇਤੇ ਆ ਗਿਆ। ਇਹਦਾ ਭਾਵ ਕੀ ਹੈ ਵੀ ਆਪ ਤੂੰ ਇੱਥੇ ਬੈਠਾ ਹੈ ਤਾਂ ਦੂਸਰੇ ਪਾਸੇ ਤੂੰ ਕੀ ਕਰਦਾ ਪਿਆ, ਕਿਸੇ ਜਾਣ ਵਾਲੇ ਨੂੰ ਵੀ ਰੋਕਦਾ ਪਿਆ ਹੈ। ਬਾਬਾ ਕਬੀਰ ਕਹਿੰਦੇ ਆਪ ਨਾ ਦੇਹੇ ਚੁਰੂ ਪਰ ਪਾਣੀ ਤੇਹ ਨਿੰਦੈ ਜਿਹ ਗੰਗਾ ਆਨੀ। ਆਪ ਤੇ ਚੁਲੀ ਵੀ ਪਾਣੀ ਦੀ ਕਿਸੇ ਨੂੰ ਨਹੀਂ ਦੇ ਸਕਦੇ, ਪਰ ਉਹਨੂੰ ਨਿੰਦਦੇ ਪਏ ਨੇ ਜਿਨ੍ਹਾਂ ਨੇ ਕਿਤੇ ਗੰਗਾ ਇਸ ਧਰਤੀ ਦੇ ਉੱਤੇ ਵਗਾ ਦਿੱਤੀ ਹੈ। ਭਾਵ ਕਿ ਆਪ ਕੁਝ ਨਹੀਂ ਕੀਤਾ, ਪਰ ਜਿਹੜੇ ਕੁਝ ਕਰਦੇ ਪਏ ਨੇ ਉਹਨਾਂ ਨੂੰ ਵੀ ਖਿੱਚ ਕੇ ਰੱਖ ਦੇਣ ਵਾਲੇ ਦਾਤਾਰ ਕਹਿੰਦੇ ਜਿਹੜੇ ਤੇਰੇ ਰਸਤੇ ਦੇ ਉੱਤੇ ਚੱਲਦੇ ਪਏ ਨੇ ਵਾਹਿਗੁਰੂ ਤੂੰ ਉਹਨਾਂ ਨੂੰ ਬਚਾ, ਪਰ ਜਿਹੜੇ ਤੇਰੇ ਰਸਤੇ ਦੇ ਉੱਤੇ ਚੱਲਣ ਵਾਲੀਆਂ ਦੀਆਂ ਲੱਤਾਂ ਖਿੱਚਦੇ ਨੇ ਤੂੰ ਇਹਨਾਂ ਨੂੰ ਪਰੇ ਕਰ। ਜਦੋਂ ਗੁਰਮਤ ਦਾ ਪ੍ਰਕਾਸ਼ ਹੁੰਦਾ ਹੈ, ਜਦੋਂ ਗੁਰਮਤ ਦੀ ਸਮਝ ਆਉਂਦੀ ਹੈ, ਤਾਂ ਫਿਰ ਵੇਖਿਓ ਮਤ ਵਿੱਚ ਰਤਨ ਜਵਾਹਰ ਮਾਣਿਕ ਜੇ ਇੱਕ ਗੁਰ ਕੀ ਸਿੱਖ ਸੁਣੀ। ਗੁਰੂ ਦੀ ਸਿੱਖਿਆ ਸੁਣਦਿਆਂ ਮਤ ਦੇ ਵਿੱਚ ਕੀਮਤੀ ਰਤਨ ਆ ਜਾਂਦੇ ਨੇ, ਅਤੇ ਫਿਰ ਜਿਨ੍ਹਾਂ ਥਾਵਾਂ ਦੇ ਉੱਤੇ ਬੰਦਾ ਪਹਿਲਾਂ ਕਿਤੇ ਮੱਥੇ ਟੇਕਦਾ ਫਿਰਦਾ ਹੈ, ਪਹਿਲਾਂ ਜਿਨ੍ਹਾਂ ਨੂੰ ਸਾਧ ਸੰਤ ਮੰਨਦਾ ਫਿਰਦਾ ਹੈ, ਪਹਿਲਾਂ ਜਿਨ੍ਹਾਂ ਨੂੰ ਆਪਣੇ ਮੁਕਤੀ ਦੇ ਦਾਤਾ ਮੰਨਦਾ ਫਿਰਦਾ ਹੈ, ਬੰਦਾ ਉਹਨਾਂ ਸਾਰਿਆਂ ਨੂੰ ਛੱਡ ਦਿੰਦਾ ਹੈ। ਅਤੇ ਹੁਣ ਜਦੋਂ ਉਹਨਾਂ ਨੂੰ ਛੱਡਦਾ ਹੈ ਤਾਂ ਉਹਨਾਂ ਨੂੰ ਲੱਗਦਾ ਵੀ ਇਹ ਤਾਂ ਸਾਡੇ ਹੱਥੋਂ ਨਿਕਲ ਗਿਆ, ਫਿਰ ਉਹ ਬੜੇ ਤਰੀਕੇ ਵਰਤਦੇ ਨੇ ਉਹਨੂੰ ਵਾਪਸ ਆਪਣੇ ਵਿੱਚ ਲੈ ਕੇ ਆਉਣ ਦੇ ਲਈ, ਬੜੀਆਂ ਸਕੀਮਾਂ ਦਿੰਦੇ ਨੇ ਵੀ ਤੂੰ ਸਾਡੇ ਵਿੱਚ ਰਹਿ, ਸਾਡੇ ਤੋਂ ਵੱਖਰਾ ਕਿਉਂ ਚਲਾ ਗਿਆ। ਸਤਿਗੁਰੂ ਕਹਿੰਦੇ ਵਾਹਿਗੁਰੂ ਜੀਓ ਜੋ ਤੁਹਾਡੇ ਰਸਤੇ ਦੇ ਉੱਤੇ ਚੱਲਣਾ ਚਾਹੁੰਦੇ ਨੇ ਉਹਨਾਂ ਨੂੰ ਤੁਸੀਂ ਬਚਾ ਕੇ ਰੱਖੋ। ਤਾਤੀ ਵਾਓ ਨਾ ਲੱਗ ਗਈ ਪਾਰ ਬ੍ਰਹਮ ਸਰਣਾਈ। ਸਤਿਗੁਰੂ ਕਹਿੰਦੇ ਚੌਗਿਰਦ ਹਮਾਰਾ ਰਾਮਕਾਰ ਦੁੱਖ ਲੱਗੈ ਨਾ ਭਾਈ। ਜਾਂ ਅਸੀਂ ਸ਼ਬਦ ਪੜ੍ਹਿਆ ਹੈ ਗੁਰ ਕਾ ਸ਼ਬਦ ਰਖਵਾਰੇ ਚੌਕੀ ਚੌਗਿਰਦ ਹਮਾਰੇ। ਸਤਿਗੁਰੂ ਜੀਓ ਜਿਹੜੇ ਤੁਹਾਡੀ ਸਿੱਖਿਆ ਦੇ ਉੱਤੇ ਚੱਲਣਾ ਚਾਹੁੰਦੇ ਨੇ, ਕੋਈ ਵੀ ਹੋਵੇ ਕਿਤਿਓਂ ਵੀ ਹੋਵੇ, ਉਹਨੂੰ ਤੁਸੀਂ ਆਪਣੇ ਰਸਤੇ ਦੇ ਉੱਤੇ ਚਲਾਵੋ। ਹਮ ਅੰਦੁਲੇ ਕੋ ਗੁਰ ਅੰਚਲ ਲਾਵੋ। ਫਿਰ ਸਤਿਗੁਰੂ ਕਹਿੰਦੇ ਨੇ ਹਮ ਅੰਧਲੇ ਅੰਧ ਬਿਖੈ ਬਿਖ ਰਾਤੇ ਕਿਉਂ ਚੱਲ ਹੈ ਗੁਰ ਚਾਲੀ। ਸਤਿਗੁਰ ਦਇਆ ਕਰੇ ਸੁਖਦਾਤਾ ਹਮ ਲਾਵੇ ਆਪਣ ਪਾਲੀ। ਆਪਣੇ ਪੱਲੇ ਦੇ ਨਾਲ ਜੋੜ ਕੇ ਉਹਨਾਂ ਨੂੰ ਬਚਾ ਲਓ, ਪਰ ਜੋ ਇਸ ਸਿੱਖਿਆ ਤੋਂ ਚੱਲਣ ਤੋਂ ਲੋਕਾਂ ਨੂੰ ਰੋਕਦੇ ਨੇ ਤੁਸੀਂ ਉਹਨਾਂ ਨੂੰ ਸਾਡੇ ਤੋਂ ਪਿੱਛੇ ਰੱਖੋ, ਉਹਨਾਂ ਦੇ ਦਰਸ਼ਨ ਨਾ ਕੀਤੇ ਜਾਣ। ਦਾਤਾਰ ਕਹਿੰਦੇ ਨੇ ਦੁਸ਼ਟ ਜਿਤੇ ਉਠਵਤ ਉਤਪਤ। ਜਿੰਨੇ ਵੀ ਮੇਰੇ ਅੰਦਰ ਦੇ ਦੁਸ਼ਟ ਵਿਕਾਰ ਨੇ, ਜਿੰਨੇ ਵੀ ਮੇਰੇ ਅੰਦਰ ਦੇ ਵੈਰੀ ਨੇ, ਜਿਨ੍ਹਾਂ ਤੋਂ ਕਿਸੇ ਦੂਸਰੇ ਦੇ ਵੱਲ ਵੇਖਦਿਆਂ ਹੀ ਮੇਰੇ ਮਨ ਦੇ ਵਿੱਚ ਈਰਖਾ ਆ ਜਾਂਦੀ ਹੈ, ਜਿਹਦੇ ਵੱਲ ਵੇਖਦਿਆਂ ਹੀ ਦੂਸਰੇ ਦੇ ਮਨ ਦੇ ਵੱਲ ਵੇਖਦਿਆਂ ਹੀ ਦੂਸਰੇ ਕਿਸੇ ਬੰਦੇ ਨੂੰ ਵੇਖਦਿਆਂ ਹੀ ਮੇਰੇ ਮਨ ਦੇ ਵਿੱਚ ਗੁੱਸਾ ਆਉਣਾ ਸ਼ੁਰੂ ਹੋ ਜਾਂਦਾ ਵੀ ਇਹ ਮੇਰੇ ਸਾਹਮਣੇ ਕਿਉਂ ਆ ਗਿਆ, ਮੇਰੇ ਅੰਦਰ ਦੁਸ਼ਟੀ ਹਉਮੈ ਹੈ ਜਿਹੜੀ, ਅਹੰ ਹੈ, ਈਗੋ ਹੈ। ਸਤਿਗੁਰੂ ਕਹਿੰਦੇ ਆ ਜਿੰਨੇ ਮੇਰੇ ਅੰਦਰ ਉਤਪਾਤ ਪੈਦਾ ਕਰਦੇ ਨੇ, ਜਿੰਨੇ ਮੇਰੇ ਅੰਦਰ ਇਹ ਵਿਕਾਰ ਪੈਦਾ ਕਰਦੇ ਨੇ ਨਾ, ਸਕਲ ਮਲੇਸ਼ ਕਰੋ ਰਣ ਘਾਤਾ। ਇਹਨਾਂ ਨੂੰ ਤੁਸੀਂ ਮੇਰੀ ਹਿਰਦੇ ਦੀ ਭੂਮੀ ਦੇ ਉੱਤੇ ਮੇਰੇ ਦਿਲ ਦੇ ਵਿੱਚ ਹੀ ਖਤਮ ਕਰ ਦਿਓ। ਮਲੇਸ਼ ਦਾ ਮਤਲਬ ਮਲ ਇੱਛਾ, ਮੈਲੀ ਇੱਛਾ, ਮਾੜੀ ਇੱਛਾ। ਮੈਂ ਆਪ ਜੀ ਦੇ ਅੱਗੇ ਰੱਖ ਦੇਵਾਂ, ਹਿੰਦੁਸਤਾਨ ਦੇ ਵਿੱਚ ਇੱਕ ਸਮਾਂ ਸੀ ਜਦੋਂ ਮੁਸਲਮਾਨਾਂ ਦੇ ਲਈ ਮਲੇਸ਼ ਸ਼ਬਦ ਵਰਤਿਆ ਜਾਂਦਾ ਸੀ ਅਤੇ ਹਿੰਦੂਆਂ ਦੇ ਲਈ ਕਾਫਰ ਸ਼ਬਦ ਵਰਤਿਆ ਜਾਂਦਾ ਸੀ। ਇਹ ਇਕੱਲੇ ਮੁਸਲਮਾਨ ਦੇ ਲਈ ਸ਼ਬਦ ਨਹੀਂ ਹੈ ਮਲੇਸ਼, ਮਲੇਸ਼ ਦਾ ਮਤਲਬ ਹੈ ਜਿਹਦੀ ਇੱਛਾ ਮੈਲੀ ਹੈ, ਉਹ ਕੋਈ ਵੀ ਹੋ ਸਕਦਾ ਹੈ, ਕਿਸੇ ਵੀ ਧਰਮ ਦੇ ਨਾਲ ਸੰਬੰਧ ਰੱਖ ਸਕਦਾ ਹੈ, ਔਰ ਅਧਰਮੀ ਵੀ ਹੋ ਸਕਦਾ ਹੈ, ਨਾਸਤਕ ਵੀ ਮਲੇਸ਼ ਹੋ ਸਕਦਾ ਹੈ, ਕੋਈ ਵੀ ਮਲੇਸ਼ ਹੋ ਸਕਦਾ ਹੈ। ਦਾਤਾਰ ਕਹਿੰਦੇ ਜਿੰਨੀਆਂ ਵੀ ਮੈਲੀਆਂ ਇੱਛਾ ਵਾਲੇ ਨੇ, ਜੋ ਮੇਰੇ ਅੰਦਰ ਦੇ ਖਿਆਲ ਨੇ, ਜੋ ਮੇਰੀਆਂ ਅੰਦਰ ਦੀਆਂ ਮੈਲੀਆਂ ਇੱਛਾਵਾਂ ਨੇ, ਕਰੋ ਰਣ ਘਾਤਾ, ਉਹਨਾਂ ਨੂੰ ਤੁਸੀਂ ਇੱਥੇ ਹੀ ਖਤਮ ਕਰ ਦਿਓ। ਹਿਰਦੇ ਨੂੰ ਵੀ ਇੱਕ ਭੂਮੀ ਬੋਲਿਆ ਹੈ ਗੁਰਬਾਣੀ ਨੇ। ਸਤਿਗੁਰੂ ਕਹਿੰਦੇ ਕਰਮ ਭੂਮ ਮਹਿ ਬੋਵੋ ਨਾਮ। ਆਹ ਜਿਹੜਾ ਕਰਮ ਭੂਮੀ ਹੈ ਨਾ, ਇਹਦੇ ਵਿੱਚ ਨਾਮ ਨੂੰ ਬੀਜੋ। ਹੁਣ ਸਤਿਗੁਰੂ ਕਹਿੰਦੇ ਨਾਨਕ ਸੋ ਸੂਰਾ ਵਰੀਆਮ ਜਿਨ ਵਿੱਚੋਂ ਦੁਸ਼ਟ ਅਹੰਕਰਣ ਮਾਰਿਆ। ਜਿਹਨੇ ਹਿਰਦੇ ਦੇ ਵਿੱਚੋਂ ਹੰਕਾਰ ਨੂੰ ਮਾਰ ਦਿੱਤਾ ਹੈ। ਹਜ਼ੂਰ ਕਹਿੰਦੇ ਸਕਲ ਮਲੇਸ਼ ਕਰੋ ਰਣ ਘਾਤਾ। ਰਣ ਦਾ ਅਰਥ ਵੈਸੇ ਹੁੰਦਾ ਹੈ ਜੰਗ ਦਾ ਮੈਦਾਨ,
ਅਤੇ ਮੇਰੇ ਹਿਰਦੇ ਦੇ ਵਿੱਚ ਜਿਹੜੇ ਵਿਕਾਰ ਉੱਠਦੇ ਨੇ ਇਹ ਦਿਲ ਦੇ ਵਿੱਚ ਹੀ ਖਤਮ ਹੋ ਜਾਣ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਐਸੀ ਮਿਹਨਤ ਕਰੋ, ਕਾਮ ਕ੍ਰੋਧ ਦੋਏ ਕਰੋ ਵਸੋਲੇ, ਗੋਡੋ ਧਰਤੀ ਭਾਈ, ਜਿਉਂ ਗੋਡੋ ਤਿਉਂ ਤੋਂ ਤਿਉਂ ਤੁਮ ਸੁੱਖ ਪਾਵੋ, ਕਿਰਤ ਨਾ ਮੇਟਿਆ ਜਾਈ। ਇਹਨੂੰ ਗੁਰੂ ਸਾਹਿਬ ਇੱਦਾਂ ਕਹਿੰਦੇ ਨੇ, ਸਕਲ ਮਲੇਸ਼ ਕਰੋ ਰਣਘਾਤਾ, ਇਹ ਵਾਹਿਗੁਰੂ ਜੀਓ, ਜਿੰਨੀ ਵੀ ਮਾੜੀਆਂ ਇੱਛਾਵਾਂ ਮਾੜੇ ਖਿਆਲ ਮੇਰੇ ਅੰਦਰ ਪੈਦਾ ਹੁੰਦੇ ਨੇ ਇਹਨਾਂ ਨੂੰ ਤੁਸੀਂ ਖਤਮ ਕਰੋ। ਫਿਰ ਅਗਲੇ ਬਚਨ, ਭਰੋਸਾ ਹੈ ਵਾਹਿਗੁਰੂ ਦੇ ਉੱਤੇ, ਜੇ ਅਸ ਤੁਝ ਤਵ ਸ਼ਰਣੀ ਪਰੇ। ਅਸ ਤੁਝ ਦਾ ਅਰਥ ਹੈ, ਅਸ ਦਾ ਅਰਥ ਹੈ ਕਿਰਪਾਨ, ਤੁਝ ਦਾ ਅਰਥ ਹੈ ਤੁਝਾ ਬਾਂਹ, ਭਾਵ ਕਿ ਜਿਹਦੇ ਹੱਥ ਦੇ ਵਿੱਚ ਕਿਰਪਾਨ ਹੈ। ਇਹ ਕਿਸੇ ਦੇਵਤੇ ਦੀ ਗੱਲ ਨਹੀਂ, ਜੇ ਵਾਹਿਗੁਰੂ ਦੇ ਹੱਥ ਦੇ ਵਿੱਚ ਸਭ ਕੁਝ ਹੈ ਤਾਂ ਫਿਰ ਉਹਦੇ ਹੱਥ ਦੇ ਵਿੱਚ ਕਿਰਪਾਨ ਵੀ ਹੈ। ਜੇ ਉਹਦੇ ਹੱਥ ਦੇ ਵਿੱਚ ਰਿਜ਼ਕ ਹੈ, ਅਸੀਂ ਪੜ੍ਹਦੇ ਹਾਂ ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰ ਤਲ ਧਰਿਆ, ਇਹਦਾ ਮਤਲਬ ਉਹਦੇ ਹੱਥ ਦੇ ਵਿੱਚ ਕਿਰਪਾਨ ਵੀ ਹੈ, ਉਹ ਸ਼ਸਤਰਧਾਰੀ ਵੀ ਹੈ। ਜੇ ਸ਼ਸਤਰਧਾਰੀ ਨਹੀਂ ਹੈ ਤਾਂ ਦੁਨੀਆਂ ਕੋਲ ਸ਼ਸਤਰ ਕਿਵੇਂ ਆ ਗਏ, ਉਹ ਸ਼ਸਤਰਧਾਰੀ ਵੀ ਹੈ। ਔਰ ਫਿਰ ਸਤਿਗੁਰੂ ਕਹਿੰਦੇ ਨੇ, ਜਿਹਦੇ ਵੱਲ ਉਹ ਸ਼ਸਤਰ ਲੈ ਕੇ ਹੋ ਜਾਂਦਾ ਹੈ, ਜਿਸ ਦੇ ਹੋਵੇ ਵੱਲ ਸੋ ਕਦੇ ਨਾ ਹਾਰਦਾ। ਉਹਦੇ ਸ਼ਸਤਰ ਜ਼ਰੂਰੀ ਨਹੀਂ ਕਿ ਸਾਡੇ ਬਣਾਏ ਸ਼ਸਤਰਾਂ ਦੇ ਵਰਗੇ ਹੋਣ, ਉਹਨੇ ਕਈ ਤਰੀਕੇ ਵਰਤ ਲਏ ਨੇ। ਜੇ ਅਸ ਤੁਝ ਤਵ ਸ਼ਰਣੀ ਪਰੇ, ਜਿਹੜੇ ਲੋਕ ਇਹ ਵਾਹਿਗੁਰੂ ਜੀਓ ਤੁਹਾਡੀ ਸ਼ਰਣ ਦੇ ਵਿੱਚ ਆਉਂਦੇ ਨੇ, ਜਿਸ ਤਰ੍ਹਾਂ ਕੋਈ ਲੜਦਾ ਪਿਆ ਹੋਵੇ ਅਤੇ ਉਹਨੂੰ ਆਪਣੀ ਜਾਨ ਦਾ ਖਤਰਾ ਹੋ ਜਾਵੇ, ਉਹ ਭੱਜ ਕੇ ਤਗੜੇ ਦੇ ਕੋਲ ਚਲਾ ਜਾਂਦਾ ਵੀ ਇਹ ਮੇਰੀ ਜਾਨ ਬਚਾ ਲਏਗੀ, ਅਤੇ ਤਗੜਾ ਬੰਦਾ ਅੱਗੋਂ ਫਿਰ ਮੁਕਾਬਲਾ ਕਰਦਾ, ਉਹਨੂੰ ਕਹਿੰਦਾ ਵੀ ਇਹਨੂੰ ਤਾਂ ਹੱਥ ਲਾ ਲਿਆ, ਹੁਣ ਮੈਨੂੰ ਹੱਥ ਲਾ ਕੇ ਵਿਖਾ। ਦਾਤਾਰ ਉਸ ਭਾਵਨਾ ਦੇ ਵਿੱਚ ਇਸ ਗੱਲ ਨੂੰ ਕਹਿੰਦੇ ਨੇ ਵੀ ਇਹ ਵਾਹਿਗੁਰੂ ਜਿਹੜੇ ਤੇਰੀ ਸ਼ਰਨ ਦੇ ਵਿੱਚ ਆ ਜਾਂਦੇ ਨੇ, ਫਿਰ ਉਹਨਾਂ ਦੇ ਨਾਲ ਕੀ ਹੁੰਦਾ ਹੈ, ਤਿਨਕੇ ਦੁਸ਼ਟ ਦੁਖਿਤ ਹੋਇਆ ਮਰੇ, ਉਹਨਾਂ ਦੇ ਵਿਕਾਰ ਜਿਹੜੇ ਨੇ ਨਾ ਉਹ ਬੜੇ ਔਖੇ ਹੋ ਕੇ ਮਰ ਜਾਂਦੇ ਨੇ, ਉਹਨਾਂ ਦੇ ਵੈਰੀ ਔਖੇ ਹੋ ਕੇ ਮਰ ਜਾਂਦੇ ਨੇ। ਇਹ ਤਾਂ ਬਾਹਰ ਦੀਆਂ ਗੱਲਾਂ ਨੇ, ਔਰੰਗਜ਼ੇਬ ਸਾਰੀ ਜ਼ਿੰਦਗੀ ਜ਼ੋਰ ਲਾਉਂਦਾ ਰਿਹਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਖਤਮ ਕਰਨਾ, ਔਖਾ ਹੋ ਕੇ ਮਰ ਗਿਆ, ਔਖਾ ਹੋ ਕੇ ਖਤਮ ਹੋ ਗਿਆ। ਸ਼ੇਖ ਅਹਿਮਦ ਸਰਹੰਦੀ ਵਰਗੇ, ਗੁਰੂ ਅਰਜਨ ਸਾਹਿਬ ਦਾ ਸ਼ਹੀਦੀ ਦਿਹਾੜਾ ਆ ਰਿਹਾ ਹੈ, ਤੁਸੀਂ ਇੱਥੇ ਗੱਲ ਨੂੰ ਵੇਖ ਲੈਣਾ, ਬੀਰਬਲ ਵਰਗੇ, ਕਈ ਹੋਰ ਪ੍ਰਿਥੀ ਚੰਦ ਵਰਗੇ, ਗੁਰੂ ਨਾਨਕ ਸਾਹਿਬ ਨੂੰ ਖਤਮ ਕਰਨ ਵਾਲੇ ਕਈ ਪੈਦਾ ਹੋਏ, ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਨੂੰ ਖਤਮ ਕਰਨ ਵਾਲੇ ਹਮਾਊਂ ਨੇ ਕਿਰਪਾਨ ਕੱਢ ਦਿੱਤੀ, ਗੁਰੂ ਅਮਰਦਾਸ ਸਾਹਿਬ ਮਹਾਰਾਜ ਦੇ ਵਿਰੁੱਧ ਲੋਕਾਂ ਨੇ ਸ਼ਿਕਾਇਤਾਂ ਕਰ ਦਿੱਤੀਆਂ, ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਨੂੰ ਕਈ ਵਾਰ ਜਿਹੜਾ ਹੈ ਉਹਨਾਂ ਦੇ ਘਰ ਦੇ ਵਿੱਚ ਹੀ, ਉਹਨਾਂ ਦੇ ਵੱਡੇ ਜਿਹੜੇ ਨੇ, ਮਾਫ਼ ਕਰਨਾ, ਉਹਨਾਂ ਦੇ ਬੱਚਿਆਂ ਦੇ ਵੱਲੋਂ, ਬਾਬਾ ਪ੍ਰਿਥੀ ਚੰਦ ਵਰਗਿਆਂ ਦੇ ਵੱਲੋਂ ਹੀ ਕਈ ਵਾਰ ਵਿਰੋਧਤਾ ਦਾ ਸਾਹਮਣਾ ਕਰਨਾ ਪਿਆ। ਕਿੰਨੀ ਵਾਰ ਲੋਕ ਲਾਜ ਵਾਲੇ ਰਿਸ਼ਤੇਦਾਰਾਂ ਨੇ ਆ ਕੇ ਗੁਰੂ ਰਾਮਦਾਸ ਸਾਹਿਬ ਨੂੰ ਗੱਲਾਂ ਕੀਤੀਆਂ, ਆਪਣੇ ਅੰਦਰ ਬੜੇ ਔਖੇ ਹੋਏ ਵੀ ਅਸੀਂ ਇਹਨਾਂ ਨੂੰ ਮਾੜਾ ਕਹਿਣਾ ਚਾਹੁੰਦੇ ਹਾਂ, ਇਹਨਾਂ ਦਾ ਕੁਝ ਮਾੜਾ ਹੁੰਦਾ ਹੀ ਨਹੀਂ, ਉਹ ਫਿਰ ਉੱਦਾਂ ਦੇ ਰਹਿ ਜਾਂਦੇ ਨੇ। ਤਿਨਕੇ ਦੁਸ਼ਟ ਦੁਖਿਤ ਹੋਇਆ ਮਰੇ, ਦੁਖੀ ਹੋ ਕੇ ਮਰਨਾ ਪਤਾ ਕੀ ਹੁੰਦਾ ਹੈ, ਜੇਕਰ ਆਪ ਜੀ ਧਿਆਨ ਦੇ ਨਾਲ ਸਮਝੋਗੇ, ਜਿੱਦਾਂ ਕੋਈ ਬੰਦਾ ਸਮਝਦਾ ਹੋਵੇ ਕਿ ਦੂਸਰੇ ਦਾ ਨੁਕਸਾਨ ਹੋ ਜਾਵੇ ਤਾਂ ਫਿਰ ਮੈਂ ਬੜਾ ਖੁਸ਼ ਹੋਵਾਂ, ਪਰ ਅਗਲੇ ਦਾ ਨੁਕਸਾਨ ਹੀ ਨਹੀਂ ਹੋ ਰਿਹਾ, ਹੁਣ ਉੱਥੇ ਬੈਠਾ ਉਹ ਬੰਦਾ ਰਿੱਝੀ ਜਾਂਦਾ ਕਿ ਮੈਂ ਤਾਂ ਸੋਚਿਆ ਸੀ ਇਹਦਾ ਨੁਕਸਾਨ ਹੋਵੇਗਾ, ਤਾਂ ਨੁਕਸਾਨ ਕੀ ਹੋ, ਨੁਕਸਾਨ ਹੀ ਨਹੀਂ ਹੋ ਰਿਹਾ, ਉਹ ਦੁਖੀ ਹੋਈ ਜਾ ਰਿਹਾ, ਅੰਦਰੋਂ ਦੁਖੀ ਹੋਈ ਜਾ ਰਿਹਾ। ਔਰ ਜਿਹੜਾ ਅੰਦਰ ਤੋਂ ਦੁਖੀ ਹੈ, ਸਤਿਗੁਰੂ ਕਹਿੰਦੇ ਨੇ ਸੰਤ ਕਾ ਦੁਖੀ ਜਨਮੈ ਮਰਿਆ, ਜਿਹੜਾ ਦੁਖੀ ਹੈ ਸੰਤ ਤੋਂ, ਜਿਹੜਾ ਖਾਲਸੇ ਦੀ ਰਹਿਤ ਤੋਂ ਦੁਖੀ ਹੈ। ਮੈਂ ਬੇਨਤੀ ਕਰ ਦੇਵਾਂ, ਕਈ ਬੰਦੇ ਹੁਣ ਵੀ ਬੜੇ ਦੁਖੀ ਹੋਣਗੇ ਵੀ ਸਾਰੀ ਦੁਨੀਆ ਘਰਾਂ 'ਚ ਬੈਠੀ ਹੈ ਅਤੇ ਇਹ ਲੰਗਰ ਲਾ ਲਾ ਕੇ ਅਤੇ ਆਪਣਾ ਨਾਮ ਕਰੀ ਜਾ ਰਹੇ ਨੇ, ਹਾਲਾਂਕਿ ਲੰਗਰ ਨਾਮ ਦੇ ਲਈ ਨਹੀਂ ਹੁੰਦਾ ਕਦੇ, ਪਰ ਜੋ ਸੇਵਾ ਕੀਤੀ ਜਾ ਰਹੀ ਹੈ ਪੂਰੀ ਦੁਨੀਆ ਦੇ ਵਿੱਚ, ਤੁਸੀਂ ਵੇਖੋ ਨਾ ਕਿੰਨਾ ਮਾਣ ਦੇ ਰਿਹਾ ਹੈ ਮਾਲਕ ਵਾਹਿਗੁਰੂ, ਅਤੇ ਕਈ ਇਸ ਮਾਣ ਤੋਂ ਵੀ ਦੁਖੀ ਹੋਈ ਜਾਂਦੇ ਨੇ ਵੀ ਕ੍ਰੈਡਿਟ ਇਹਨਾਂ ਨੂੰ ਕਿਉਂ ਮਿਲੀ ਜਾਂਦਾ, ਕ੍ਰੈਡਿਟ ਤਾਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਹੈ, ਪਰ ਦੇਵ ਬਾਬਾ ਆਪਣੇ ਬੱਚਿਆਂ ਨੂੰ ਰਿਹਾ ਹੈ। ਦਾਤਾਰ ਕਹਿੰਦੇ ਨੇ ਇੱਦਾਂ ਇਹਨਾਂ ਦੇ ਦੁਖੀ ਜਿਹੜੇ ਨੇ ਨਾ ਉਹ ਦੁਖੀ ਹੋ ਕੇ ਮਰ ਜਾਂਦੇ ਨੇ ਵੀ ਅਸੀਂ ਚਾਹੁੰਦੇ ਸੀ ਇਹਨਾਂ ਨੂੰ ਮਾਰੀਏ, ਇਹ ਫਿਰ ਨਹੀਂ ਮਰੇ, ਇਹ ਸਗੋਂ ਸੇਵਾ ਕਰੀ ਜਾਂਦੇ ਨੇ। ਕਿੰਨੀਆਂ ਉਦਾਹਰਨਾਂ ਤੁਹਾਡੇ ਸਾਹਮਣੇ ਨੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਵੇਖੀਏ। ਦਾਤਾਰ ਦਾ ਇੱਕ ਬਚਨ ਆਪ ਜੀ ਦੇ ਅੱਗੇ ਰੱਖ ਦੇਵਾਂ, ਅਬ ਜਨ ਉੱਪਰ ਕੋ ਨਾ ਪੁਕਾਰੈ, ਕੋਈ ਦੋਸ਼ ਨਹੀਂ ਲਾ ਸਕਦਾ ਰੱਬ ਦੇ ਪਿਆਰੇ ਦੇ ਉੱਤੇ, ਪੁਕਾਰਨ ਕੋ ਜੇ ਕੋਊ ਯਤਨ ਕਰਤਾ ਗੁਰ ਪਰਮੇਸ਼ੁਰ ਤਾਕੋ ਮਾਰੈ, ਅਤੇ ਜੇ ਕੋਈ ਪੁਕਾਰਨ ਦੀ ਦੋਸ਼ ਲਾਉਣ ਦੀ ਕੋਸ਼ਿਸ਼ ਕਰਦਾ ਹੈ, ਰੱਬ ਆਪ ਹੀ ਉਹਨੂੰ ਮਾਰ ਦਿੰਦਾ ਵੀ ਪਿੱਛੇ ਰਹਿ, ਤੇਰੇ ਵਿੱਚ ਇੰਨੀ ਹਿੰਮਤ ਨਹੀਂ ਕਿ ਤੂੰ ਉਹਦੇ ਨਾਲ ਮੁਕਾਬਲਾ ਕਰ ਸਕੇ। ਗੁਰਮੁਖ ਸਿਉ ਮਨਮੁਖ ਅੜਾ ਡੁੱਬੈ ਹੱਕ ਨਿਆਏ, ਗੁਰਮੁਖ ਬੰਦੇ ਦੇ ਨਾਲ ਮਨਮੁਖ ਝਗੜਾ ਕਰੇਗਾ ਨਾ
दातार कहिंदे रब दा न्याई है भी अपने आप ही डुब जांदा है। सो जे अस तुझ तब शरणी परे ऐ वाहिगुरु जीओ, जेड़े जीव तुहाडी शरण दे विच आ जांदे हन उहनां दे दुष्ट दोखी जिहड़े ने ओह दुखी हो के मर जांदे ने, पर शरण दे विच आउण वाले किहड़े ने उहनां दीआं किस्मां बड़ियां कमाल दीआं ने। फिर सतगुरू ने सुखनी साहिब दे विच इक बोल कहा है कि शरण दे विच आउण वाले होवें होण किद्दां दे। दातार कहिंदे गुर क्या गृह सेवक जो रहै, गुर की आग्या मन मैं सहै, आपस को कर कश न जनावै, हर हर नाम हृदय सद त्यावै, मन बेचै सतगुर कै पास तिस सेवक के कारज रास। ये नहीं कि गुरुद्वारे विच आ के ये मंगदा फिरे कि मेरे गवांडी का आह कारोबार रुक जाए तो फिर मेरा कारोबार चलेगा, ये शरण दे विच आउण दे नियम नहीं ने। शरण दे विच आउण दा मतलब भी है कि बिसर गई सब तात पराई, जब ते साध संगत मोहे पाई, किसी नाल ईरखा रही ही नहीं, ना को बैरी ना है बेगाना, सगल संग हमको बने आई, फिर माड़ा किसी का मंगांगे की, बुरा भला कहो किस नूं कहीए सगले जी तुम्हारे। पर जेड़े इन्हां जाणिआं तो भी दुखी हो गए, दुखी तो लोग गुरु नानक साहब तो भी ने, दातार कहिंदे ओह दुखी हो के मर जांदे ने। पुरख जवन पग परे तिहारे, जेड़े पुरख ਵਾਹਿਗੁਰੂ ਜੀਓ ਤੁਹਾਡੀ ਸ਼ਰਨ ਦੇ ਵਿੱਚ ਆ ਜਾਂਦੇ ਨੇ, ਤੁਹਾਡੇ ਚਰਨਾਂ ਦੇ ਵਿੱਚ ਪੈ ਜਾਂਦੇ ਨੇ, ਤਿਨਕੇ ਤੁਮ ਸੰਕਟ ਸਭ ਟਾਰੇ, ਉਹਨਾਂ ਦੇ ਸਾਰੇ ਸੰਕਟ, ਉਹਨਾਂ ਦੇ ਤਕਲੀਫਾਂ, ਉਹਨਾਂ ਦੇ ਦੁੱਖ ਤੁਸੀਂ ਆਪ ਟਾਲ ਦਿੰਦੇ ਹੋ, ਪਰੇ ਕਰ ਦਿੰਦੇ। ਗੁਰੂ ਸਾਹਿਬ ਦੀ ਇੱਕ ਬਾਣੀ ਦੇ ਬੋਲ ਅਸੀਂ ਪੜ੍ਹਦੇ ਹਾਂ, ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ, ਜਹਾਂ ਜਹਾਂ ਕਾਜ ਕਿਰਤ ਸੇਵਕ ਕੀ ਤਹਾਂ ਤਹਾਂ ਉੱਠਤਾਵੇ। ਉਹ ਆਪ ਹੀ ਉੱਥੇ ਪਹੁੰਚ ਜਾਂਦਾ ਹੈ, ਉਹ ਸੰਕਟ ਟਾਲਣ ਵਾਲਾ ਹੈ, ਆਪ ਹੀ ਕਿਸੇ ਆਈ ਹੋਈ ਪੀੜਾ ਨੂੰ ਖਤਮ ਕਰ ਦੇਣ ਵਾਲਾ ਹੈ, ਆਪ ਹੀ ਕਿਸੇ ਆਈ ਹੋਈ ਪੀੜਾ ਨੂੰ ਪਰੇ ਕਰ ਦੇਣ ਵਾਲਾ ਹੈ, ਕਿਸੇ ਨਾ ਕਿਸੇ ਰੂਪ ਦੇ ਵਿੱਚ ਆ ਕੇ ਮਦਦ ਕਰ ਦਿੰਦਾ ਹੈ। ਸਤਿਗੁਰੂ ਕਹਿੰਦੇ ਜਿਸ ਜਿਹੜੇ ਬੰਦੇ ਤੁਹਾਡੀ ਸ਼ਰਨ ਦੇ ਵਿੱਚ ਆ ਜਾਂਦੇ ਨੇ, ਤਿਨਕੇ ਤੁਮ ਸੰਕਟ ਸਭ ਟਾਰੇ, ਉਹਨਾਂ ਦੇ ਸਾਰੇ ਸੰਕਟ ਤੁਸੀਂ ਟਾਲ ਦਿੰਦੇ ਹੋ। ਫਿਰ ਅਗਲੇ ਬਚਨ ਵੇਖੋ ਜੀ, ਜੋ ਕੱਲ੍ਹ ਕੋ ਇੱਕ ਵਾਰ ਧਿਆ ਹੈ, ਕੱਲ੍ਹ ਦਾ ਇੱਥੇ ਅਰਥ ਹੈ ਤਾਕਤ, ਕੱਲ੍ਹ ਦਾ ਇੱਥੇ ਅਰਥ ਹੈ ਸ਼ਕਤੀ, ਸ਼ਕਤੀ ਦਾ ਭਾਵ ਹੈ ਵਾਹਿਗੁਰੂ, ਉਹਦੀ ਪਾਵਰ। ਜਿਹੜੇ ਅਕਾਲ ਪੁਰਖ ਵਾਹਿਗੁਰੂ ਨੂੰ ਇੱਕ ਵਾਰ ਧਿਆਉਂਦੇ ਹਨ, ਫਿਰ ਤਾਂ ਕਿ ਕਾਲ ਨਿਕਟ ਨਹਿ ਇਹ ਹੈ, ਉਹਨਾਂ ਦੇ ਨੇੜੇ ਮੌਤ ਦਾ ਡਰ ਨਹੀਂ ਆਉਂਦਾ। ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅੰਮ੍ਰਿਤ ਦੀ ਦਾਤ ਦੇ ਦਿੱਤੀ, ਉਹਨਾਂ ਨੂੰ ਕੋਈ ਮੌਤ ਤੋਂ ਕੀ ਡਰਾ ਦੇਵੇ। ਜਿਨ੍ਹਾਂ ਨੂੰ ਪਤਾ ਹੈ ਕਿ ਗੁਰੂ ਦੇ ਦਰਬਾਰ ਦੇ ਵਿੱਚ ਆ ਕੇ ਆਪਣਾ ਸਿਰ ਅਸੀਂ ਰੱਖ ਦਿੱਤਾ ਹੈ ਅਤੇ ਹੁਣ ਸਿਰ ਕੱਟਿਆ ਵੀ ਜਾਵੇ ਤਾਂ ਕੋਈ ਫਰਕ ਨਹੀਂ ਪੈਂਦਾ, ਉਹ ਮੌਤ ਦਾ ਡਰ ਪਾਰ ਕਰਕੇ ਬੈਠੇ ਹੋਏ ਨੇ। ਉਹਨਾਂ ਦੇ ਸਿਰ ਕਿਸੇ ਹੋਰ ਦੇ ਅੱਗੇ ਨਹੀਂ ਝੁਕਦੇ, ਕਿਉਂਕਿ ਵਾਹਿਗੁਰੂ ਦੇ ਅੱਗੇ ਝੁਕ ਚੁੱਕੇ ਨੇ। ਦਾਤਾਰ ਕਹਿੰਦੇ ਨੇ ਤਾਂ ਕਿ ਕਾਲ ਨਿਕਟ ਨਹੀਂ ਇਹ ਹੈ, ਮੌਤ ਦਾ ਡਰ ਉਹਨਾਂ ਦੇ ਨੇੜੇ ਵੀ ਨਹੀਂ ਆਉਂਦਾ। ਆਪਾਂ ਪਿੱਛੇ ਵੀ ਇਸ ਗੱਲ ਨੂੰ ਵਿਚਾਰਿਆ ਹੈ, ਤੁਸੀਂ ਕੱਲ੍ਹ ਦੀ ਜਾਂ ਪਰਸੋਂ ਦੀ ਜੋ ਪਹਿਲੇ ਪਾਠ ਨੇ ਉਹਨਾਂ ਦੇ ਵਿੱਚ ਇਸ ਗੱਲ ਨੂੰ ਸਮਝ ਸਕਦੇ ਹੋ, ਸੁਣ ਸਕਦੇ ਹੋ। ਮੌਤ ਦੇ ਨਾਲੋਂ ਮੌਤ ਦਾ ਡਰ ਜ਼ਿਆਦਾ ਖਤਰਨਾਕ ਹੈ। ਦਾਤਾਰ ਕਹਿੰਦੇ ਉਹਨਾਂ ਦਾ ਮੌਤ ਦਾ ਡਰ ਮੁੱਕ ਜਾਂਦਾ ਹੈ। ਮਾੜੀ ਜਿਹੀ ਬਿਮਾਰੀ ਆਵੇ ਨਾ, ਮੌਤ ਚੇਤੇ ਆ ਜਾਂਦੀ ਹੈ, ਅਤੇ ਮੌਤ ਚੇਤੇ ਆਉਂਦੇ ਬੰਦਾ ਐਂ ਤੀਰ ਵਰਗਾ ਸਿੱਧਾ ਹੋ ਜਾਂਦਾ। ਦਾਤਾਰ ਕਹਿੰਦੇ ਨੇ ਜਿਨ੍ਹਾਂ ਨੂੰ ਮਾਲਕ ਜੀ ਤੂੰ ਚੇਤੇ ਆ ਗਿਆ, ਉਹਨਾਂ ਦਾ ਮੌਤ ਦਾ ਡਰ ਵੀ ਚੁੱਕਿਆ ਗਿਆ, ਅਤੇ ਅਜੇ ਮੌਤ ਦਾ ਡਰ ਹੀ ਬੰਦੇ ਨੂੰ ਭੁੱਲਿਆ ਪਿਆ ਹੈ। ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ। ਹੁਣ ਤਾਂ ਚਲੋ ਆ 1.5-2 ਮਹੀਨੇ ਹੋ ਗਏ ਨੇ, ਹਾਲਾਤ ਥੋੜ੍ਹੇ ਜਿਹੇ ਬਦਲੇ ਪਏ ਨੇ, ਵੀ ਕੰਮ ਕੋਈ ਕਰਦਾ ਨਹੀਂ ਪਿਆ, ਕਿਉਂਕਿ ਮੌਤ ਦਾ ਡਰ ਬੜਾ ਖਤਰਨਾਕ ਹੈ। ਸਤਿਗੁਰੂ ਕਹਿੰਦੇ ਨੇ ਜੋ ਕੱਲ੍ਹ ਕੋ ਇੱਕ ਵਾਰ ਧਿਆ ਹੈ, ਤਾਂ ਕਿ ਕਾਲ ਨਿਕਟ ਨਹੀਂ ਇਹ ਹੈ, ਰੱਛਾ ਹੋਏ ਤਾਹੇ ਸਭ ਕਾਲਾ, ਉਹਦੀ ਹਰ ਕਾਲ ਦੇ ਵਿੱਚ ਰੱਖਿਆ ਹੁੰਦੀ ਹੈ, ਹਰ ਕਾਲ ਦੇ ਵਿੱਚ ਹਰ ਸਮੇਂ ਦੇ ਵਿੱਚ ਉਹਦੀ ਸਹਾਇਤਾ ਹੁੰਦੀ ਹੈ। ਉਹਨੂੰ ਇਹ ਨਹੀਂ ਕਿ ਕਿਸ ਵੇਲੇ ਸਹਾਇਤਾ ਦੀ ਖਾਸ ਲੋੜ ਹੈ, ਹਰ ਵੇਲੇ ਹੀ ਮਾਲਕ ਉਹਦਾ ਅੰਗ ਸੰਗੀ ਹੈ। ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਣਾ, ਹਰ ਵੇਲੇ ਨਾਲ ਹੈ, ਸਦਾ ਅੰਗ ਸੰਗੇ ਅਭੰਗੰ ਬੇਪੂਤੇ, ਸਦਾ ਅੰਗ ਦੇ ਨਾਲ ਹੈ, ਅੰਗ ਦੇ ਸੰਗ ਹੈ। ਸਤਿਗੁਰੂ ਕਹਿੰਦੇ ਰੱਛਾ ਹੋਏ ਤਾਹੇ ਸਭ ਕਾਲਾ, ਹਰੇਕ ਕਾਲ ਦੇ ਵਿੱਚ ਉਹਦੀ ਰੱਖਿਆ ਹੁੰਦੀ ਹੈ। ਫਿਰ ਰੱਖਿਆ ਕੀਨੀ ਸੁਗੜ ਸੁਜਾਨ, ਫਿਰ ਸਤਿਗੁਰੂ ਜੀ ਦਾ ਬਚਨ
असी पढ़िया है, राख लिया गुरपुरै आप। जां दातार कहिंदे ने मैनू अकाल पुरख वाहिगुरू ने जां गुरु हरगोबिंद साहिब महाराज दे जीवन दे बारे असी गल पढ़ी, शीतला ते रखिया बिहारी पार ब्रह्म प्रभ कृपा धारी, मेरा सतगुर रखवाला होवा धार कृपा प्रभ हाथ दे राखिया हर गोबिंद नवा निरोवा। दातार कहिंदे ने ताके काल निकट नहीं ऐह रक्षा होए ताहे सब काला, हर काल दे विच उहदी रखिया हुंदी है, दुष्ट अरिष्ट टरे तत्काला। किसी भी तरीके दे दुष्ट उहदे वैरी अंदर दे बाहर दे कोई भी वैरी होण उह टल जांदे ने। जहां गोबिंद जिथे जिथे रब दे प्यारियां दा कीर्तन हो रहा है, कीर्ति हो रही है, दातार कहिंदे उत्थे जाके जम कहिंदा है भी ना ते उत्थे मैं छुटना जे। जह साधु गोबिंद भजन कीर्तन नानक नीत, अणा हो अणा तूं अणा छुट्टै निकट ना जाइयो दूत। धर्मराज भी अपने दूतों को कह दिंदा है उन्होंने लागे ना जाए, उन्हें तो उन्होंने तुहानू भी बंध लेना है, भाव कि वह इस तो भी ताकतवर ने। दुष्ट अरिष्ट टरें तत्काला, हर एक तरीके दे उन्होंने वैरी तत्काल उस वेले हट जाते हैं। फिर कृपा दृष्ट तन जाहे निहर, कृपा दृष्ट का मतलब हुंदा है कृपा भरी दृष्टि कर देनी। असी अरदास करते होवांगे कि वाहिगुरु जीओ कृपा करो, उन्हें तो अखां खोल के वेखनिया ने। भाई नंद लाल कहिंदे बस एक बार अखां खोल के वेख लवे मैनू होर किसी चीज़ की लोड़ ही नहीं रह जाती, तो मेरे विच इन्नी ताकत भी नहीं है कि वह एक बार मेरे वल वेखे तो वार वार मेरे वल वेखदा रहे तो मैं अगों ताब चल लवां। इन्नी ताकत का मालिक मैं नहीं हाँ, एक बार तो मेरे वल वेख लवे। मन में आरेम ताबे गमजे में ज्ञान ऊ यक निगाहे जां फिजाइश बस बवत दरकार, उहदी एक निगाही मैनू जिंदगी बख्श देंदी है। इहनू सतगुरु कहिंदे कृपा दृष्ट, जिदे वल तुसीं कितें कृपा दे नाल वेख लैंदे। धन ने वह लोग, भाई नंद लाल कहिंदे ने दीद में वह रूए गुरु गोबिंद सिंह मस्त हक दर कूए गुरु गोबिंद सिंह, जिन्हां ने कितें इन्हां अखां दे नाल गुरु गोबिंद सिंह महाराज नूं वेख लिया है ना, वह तो उहदियां गलियां दे विच मस्तानियां दे वांगू तुरे फिरदे ने। उन्हें कृपा की दृष्टि कर दित्ती है, मस्त हो गए ने, भाव उहदे रंग दे विच रंगे गए। ते किद्दां दे रंगे गए, इहने के कमले होके तुरे फिरदे ने, बड़े सेवक होए संजीद ना हसण रोवणा, सिदक सबूरी साबते मस्ती हुशियारी। सिदक वाले ने, साबत भी ने और मस्त दे भी ने, पर नाल हुशियार भी ने। वह कमले नहीं, वह झले नहीं ने कि सिर मारन लग पे नहीं, पर कहिंदे किद्दां दे ने, इदां दे मस्त कहिंदे मैं आनंदपुर दीयां गलियां दे विच वेखे ने, जिहड़े बादशाहां नूं भिख्या पा सकदे ने, वेखण नूं फकीर लगदे। एक बार जिन्हां दे उत्ते कृपा दी दृष्टि उह कर दिंदा है, एक बार जिन्हां नूं निगाह भर के वेख लैंदा है। सतगुरु जी का एक शब्द है, नैण पसंदो सोए पेख मुश्ताक पई, मैं निर्गुण मेरी माए आप लड़ लाए लई। तो एक शब्द गुरु साहब का होर कह देव, उत्थे तो यह गल है कि मैं वेख लवा तो बस मैं रद जाना, तो सतगुरु कहिंदे जे देखै एक वार सुख कीमा हूँ बाहरे, जे कि एक बार वाहिगुरु तू मेरे वल वेख लवे तो कीमत तो बाहर दे सुख ने कीमत ही नहीं पाया जा सकता। कृपा दृष्ट तन जाहे निहार, जिदे उत्ते तुसी कृपा दी दृष्टि कर लेंदे हो, कृपा दी दृष्टि नाल जिदे वल वेख लेंदे हो, ताके ताप तनक मोहर हो, उहदे ते जिंदगी दे कष्ट तुसी एक सैकंड दे विच खत्म कर देंदे हो। उहनू काहदियां रुकावटां, चतुर दिशा कीनो बल अपना सिर उपर कर धारियो, कृपा कटाक्ष अवलोकन कीनो दास का दुख बिधारियो। जिदे वल तुसीं वेख लिया उन्हूं बीमारियां कह दी, जिदे वल तुसीं वेख लिया उन्हूं तकलीफ कह दी, जिदे वल तुसीं ध्यान रख लिया उन्हूं दुख उन्हूं चिंता कह दी है, ताके ताप उहदियां पीड़ां उहदे कष्ट उहदे ताप तनक मोहर एक सैकंड दे विच एक पल दे विच परे करके सुट दिंदे। रिद्ध सिद्ध करमो सब होई, सारियां रिद्धियां ते सिद्धियां भाव के मानसिक आत्मिक ते बाहरी सारे खजाने उहदे हिरदे दे विच भरे रहिंदे, उहनू भुख ही नहीं रहिंदी किसे। साचा नाम साच नाम आधार मेरा जिन भुखां सब गवाईयां, रिद्ध सिद्ध करमो सब होई,
फिर सतगुरु कहिंदे दुष्ट श्वह श्वह सकै ना कोई। बड़िया लोगों ने वहम पाए होणगे जिस तरह किसी वेले, क्योंकि वहमी लोगों की अपनी जिंदगी बड़े कमाल की होंगी है, जिहो जिहा उन्होंने वहम पा दिता जाता है वह जे वहम दे विच ओ जीन लग पैंदे ने। किसी नूं कह दिता जी तुहाडे घर दा मूँह सीधे पासे नहीं, उहदे विचारे दे मन च इह वहम पै गिआ खरे वाकई सीधे पासे नहीं। किसी ने कह दिता तुसीं दुकान जिहड़ी आ तुहाडी दुकान दा मूँह इस पासे नहीं तां करके घट चलदी पई है। किसी ने कह दिया तुसीं कारोबार बदल के वेख लो तां करके नहीं कारोबार चलदा पिआ, तुसीं आह नहीं गल मानदे तुहाडा कारोबार तां नहीं चलदा पिआ, इहदा आह उपा करो। ये कौन ने? ये सारे दुष्ट ने जिहड़े चंबड़े पए ने बंदे नूं सीधे रस्ते दे उत्ते चलण नहीं दिंदे, वहम कराउंदे ने बंदे दा। दातार कहिंदे ने जिहदे वल सच्चे पातशाह तूं वेख लैंदा है उहदे कोल सारे खजाने ने, दुष्ट शाह श्वै सकै ना कोई, ते दुष्ट बंदा उहदे परछावें वल वी नहीं वेख सकदा, उहदी छां वल वी नहीं वेख सकदा, उहदे तक ते जाण दी गल ही बड़ी दूर दी है, उहदा उह बुरा वी नहीं कर सकदा। आप जी दे नाल इस गल नूं मैं अगे रख देवां, राम नाम जो जन जपै अन दिन सद मंत ना जो हई तित चाख ना लागै। गुरु साहब कहिंदे जिहड़ा रब दे नाम नूं जपदा है उह दिन रात ही जागदा है, कोई नज़र नहीं लगती उहनूं, उहनूं किसे चीज़ की लोड़ नहीं कि आ धागा गल दे विच पाया जी नज़र ना लग जाए, कोई नहीं इदां दा भाव। दुष्ट शाह श्वै सकै ना कोई, जिहदे वल मालक ने वेख लिया, दुश्मन उहदे अंदर दे विकार, उहदे अंदर दे वैरी ते बाहर दे वैरी उहदी वाह वल वी नहीं वेख सकदे। वाह वल वेखना एक मुहावरा है। फिर सतगुरु कहिंदे एक बार जिन तुम्हें संभार, आ वाहिगुरु जीओ जिन्हें एक पल दे लई भी तैनू चेते कर लिया उहदे नाल की हो गया, काल फास्ते ताहे उबारा, तुसी उहनू काल दी फाही तों मौत दे डर तों बचा लिया है। काल फास्ते ताहे उबारा जिन नर नाम तिहारो कहा, जिस पुरश ने तेरे नाम नूं कहिया है। बड़े सौखे सौखे अर्थ ने, जिन नर नाम तिहारो कहा, दारिद दलिद्र वो आलसी नहीं हो सकता। ये किदां दा भाव होवे, असीं कहीए जी पाठ ते करना हुंदा है पर आलस करके नहीं हुंदा, नहीं फिर वो आलसी, इहदा मतलब है सिख आलसी नहीं है, समझ लैणा। दारिद जिन्हां ने तेरे नाम नूं कहा है उनका दलिद्र दूर हो जाता है। दुख दारिद अपवित्रता नासै नाम अप आधार, वाहिगुरु दे नाम दे आसरे दे नाल की हो जाता है, दलिद्र दूर हो जाता है, आलसी नहीं है वह बंदा, सेवा करन लग्या आलसी नहीं, अपने शरीर के प्रति आलस नहीं, अपनी किरत के प्रति आलसी नहीं, किसी भी चीज़ के महसूसिया होया, किसी भी हालत के ढीठ होया नहीं, तुरदा एक्टिव है हर पासे। फिर दातार कहिंदे ने दारिद दुष्ट दोख तेरा हर, दलिद्र तो दुष्टां तो दुखां तो वह रह जाता है जिन्हें तेरे नाम नूं कहिया है। आखिरी पदा है इस बाणी का, खड़ग केत मैं सरण तिहारी। खड़ग केत का मतलब है जिहदे हथ दे विच किरपान है, ये असी अर्थ पिछे भी किए ने, जे उहदे हथ दे विच सारा कुछ है तो फिर किरपान भी उहदे हथ दे विच, हथ उहदे हर अपने तरीके दे ने, किरपान भी फिर उहदी अपने तरीके दी है। सरगुण रूप दे विच उहनूं चित्रिया गया है इत्थे, वैसे वह किसी भी शस्त्र तो किसी भी कारण हाथ तो रहत है। खड़ग केत उहदे नाम बोले गए ने, उदा ये नाम बोलिया गया है, मैं शरण तिहारी, मैं आप जी की शरण दे विच हाँ, आप हाथ दे, आप हाथ दे के लिहो उबारी, मैनू बचा लवो सर्ब ठावर मूँ, सारिया थावां दे उत्ते हो सहाई, तुसी मेरे सहायक बनो, हर थां दे उत्ते तुसी मेरी सहायता करो, दुष्ट दोख ते लिहो बचाई, मैनू दुष्टां तो मेरे अंदर दे विकारां तो दुखियां तो दुखां तो जोड़ मेरे अंदर दोष ने, सच्चे पातशाह तुसीं इन्हां तो बचाई रखो, ताकि मैं जीवन दा जिहड़ा पैंडा है वह आनंद दे नाल तुहाडी रज़ा दे विच चलदियां चलदियां ये सफ़र पैंडा जिहड़ा है ये मैं पूरा कर सकां। सो मुख तौर दे उत्ते असीं ये 25 पदियां दी विचार कीती है। इत्थे इस बाणी दी विचार दी संखेप जो असी विचार कीती है उहदी समाप्ति है। मैं बेनती कर देवां, पंथ ने इस गल नूं सानूं समझाया है कि यह जिहड़ी बेनती है जो असी पहले पद दे विच गल कीती सी, कि बेनती दा मतलब बेनती बंदे दे अंदरों उदों निकलदी है जदों बंदे दे सारे हीले मुक जाण।
नहीं तो बंदे नूं लगदा कि अजे मैं बड़ी ताकत वाला हाँ, मैं बड़ा कुछ कर सकता हाँ। अरदास निकलती ही अपने अंदर उदों। सो इनू बेनती दे रूप दे विच लै के भी आ मेरी बेनती है, बेनती है कि दे अगे है उहदे बारे गुरु साहिब ने सानू समझाया है। गुरु बख्शिश के सदका ये चार भागां दे विच चौपाई साहिब जी की पावन बाणी की विचार असी कीती है। चारे भाग ही यूट्यूब दे उपर दास दे नाम दे उत्ते जो तुसी वेखोगे तो अवेलेबल हैं। नाल ही आप जी नूं बेनती है कि आप जी चैनल सबसक्राइब करो और गुरमत दे विच जिहड़ियां होर बाणियां गुरु ग्रंथ साहिब महाराज जी दियां दी व्याख्या हुई है उन्हां तों भी आप जी जरूर लाहा लै सकदे हो। इस बाणी की विचार करदिआं आप जी दे चरणां दे विच बेनतियां करदिआं होईआं भुल्लां दी खिमा फतेह दे नाल सांझ पाओ जी। वाहिगुरू जी का खालसा, वाहिगुरू जी की